पतंगबाजी के खूनी खेल ने एक और जिंदगी का चुराग गुल कर दिया। मिस्री शाह में पतंग पकड़ने की कोशिश में मदरसे का तालिब इल्म जां भाग। ज़राए के मुताबिक बिजली की तारों पर गिरी कटी हुई पतंग पकड़ने की कोशिश में 14 साला जोहेब करंट लगने से मौके पर ही जां भाग हो गया। लाश पहुंचने पर घर में कोहराम मच गया, वालदेन को गशी के दौरे। जोहेब 5 बहन भाइयों में से तीसरे नंबर पर था। जोहेब के वालिद ने वाकये का मुकदमा वज़ीर आला पंजाब समेत फियाजुल हसन चौहान चीफ सेक्रेटरी और IG पंजाब के खिलाफ दर्ज करने का मुतालबा कर दिया। सुबह सुबह नमाज पढ़ने के लिए उठा, वो मीरा से नमाज पढ़ने के लिए जा रहा था, रास्ते में कोई डोर नजर आई, उसके हाथ में चंबल की उसे तार लगी हुई, करंट लग गया उसके ऊपर, उसकी डेथ हो गई है। लिहाजा हमारी अहले इलाका ने मुतालबा किया है कि फौरी तौर पर पतंगबाजी और बसंत मनाने के ऐलानात करने वालों के खिलाफ कार्रवाई की जाए। बदकिस्मत वाकया जी, और उसी जगह हम मौजूद हैं। यहाँ हर आंख जो है वो अश्कबार है और सूरत हाल बड़ी संगीन है, और जवान औलाद खूबसूरत तरीन बेटा इनसे छिन गया, और हाफ़िज़े कुरान थे वो, 800 बारे उन्होंने हिफ्ज़ किए हुए थे। सबसे मुश्किल तरीन शो है आज का, सबसे ज़्यादा तकलीफ़ में है प्रोग्राम तमाशा की टीम इस वक्त। ये वाक़या किस तरह हुआ है? ये रात को ऊपर बाथरूम में बाथरूम करने के लिए गया, डोर जा रही थी गुड्डा कट के, उसके मगर गया तो तार उसके हाथ में आ गई, तार लोहे की तारों पर लग गई, उसने जब छोड़ा जब उसकी डेथ ही हो गई। हाफिज साहब की कितनी उम्र थी? 16 साल। तो आप फौरी लेके गए हॉस्पिटल वगैरह? हाँ, उसके भाई ने फोन किया, वो हॉस्पिटल चला गया था, हम मगर गए, वो उन्होंने कहा इसकी डेथ हो गई, उधर लेटा हुआ था, कोई उसके पास नहीं था, ना कोई डॉक्टर था, ना बादशाह भाई को उन्होंने फेंक दिया हुआ था। कम से कम 5 मिनट तो डॉक्टर पास रहते हैं ना, उन्होंने देखा तो करने के लिए डेथ हो गई, बस ले जाओ इनको। एक डॉक्टर भी नहीं था उसके पास, वो तो तसल्ली दे देता है। हमारी इल्तिजा है कि ये पतंगबाजी खत्म की जाए, किसी और के साथ ऐसा नाम हादसा हो। हमारा बच्चा भूल था किसी और के साथ ना बस हो। बसंत ये इमरान खान से कह, वो चाहे पंजाब के वजीर आजम से कह कि ये बंद कर दे खूनी खेल, रात दिन का ये खेल है ये। उसके दोस्त से छोटे छोटे सब इधर थड़े पे बैठ के वो कुरान पढ़ के आता था, उधर बच्चों के साथ खेला करता था। ਉਹਨੂੰ ਬੱਚਾ ਚੀਕਾਂ ਮਾਰ ਦਿੰਦਾ, ਬੰਦਾ ਨਾ ਬੰਦੇ ਜਾ ਤੋ ਕਿਹਨੂੰ ਦੱਸਣ ਕਿਉਂ ਉਹਨੂੰ ਚੁੱਕਣ ਜਾਵੇ, ਬੱਚੇ ਦਾ ਛੋਟਾ ਭਰਾ ਚੀਕਾਂ ਮਾਰ ਕੇ ਮੇਰੇ ਭਰਾ ਨੂੰ 1-5 ਦਾ ਇਹਨਾਂ ਦੇ 11-22 ਲੰਬਰਾਂ ਨੇ ਫੋਨ ਕੀਤਾ, ਉਹਨਾਂ ਨੇ ਫੋਨ ਹੀ ਨਹੀਂ ਰਿਸੀਵ ਕੀਤਾ, ਕਿਉਂਕਿ ਉਹ ਬੱਚਾ ਪਤਾ ਨਹੀਂ ਕਿੰਨੀ ਦੇਰ ਵਿਚਾਰਾ ਚੁੱਕੇ, ਉਹ ਸਬਦਾ ਲਗੇ ਨੇ, ਇੱਕ ਮੋਟਰਸਾਈਕਲ ਵਾਲਾ ਇੱਕ ਮੁਸਾਫਰ ਆਇਆ, ਉਹਨੇ ਤਰਸ ਖਾਧਾ, ਉਹਨੇ ਨਾਲ ਬੱਚੇ ਨੂੰ ਬਿਠਾਇਆ, ਨਾਲ ਉਹਨੂੰ ਬਿਠਾਇਆ ਤਾਂ ਸਿੱਧਾ ਉਹਨੂੰ ਹੋਸਪਿਟਲ ਲੈ ਗਏ। ਉਹਨਾਂ ਨੇ ਜਾਂਦੇ ਜਾਂਦੇ ਇਹੀ ਕਹਿਤਾ ਜੀ ਬੱਚੇ ਐਕਸਪਾਇਰ ਹੋ ਗਿਆ ਜੀ, ਥੋੜ੍ਹੀ ਦੇਰ ਜਿਹਾ ਬੱਚੇ ਦਾ ਖਤਮ ਹੋ ਗਿਆ, ਵੀ ਜੀ ਉਸੇ ਟਾਈਮ ਆਪਣੇ ਬੱਚੇ ਨੂੰ ਲਿੱਤਾ ਸੀ ਵਾਪਸ ਆ ਗਏ, ਉਹ ਤੋਂ ਸਾਨੂੰ ਆਪਣੀ ਹੋਸ਼ ਨਹੀਂ ਗਈ ਸੀ, ਕਿਸੇ ਨੂੰ ਕੀ ਕਹਿਣਾ ਸੀ, ਅਸੀਂ ਆਪ ਵੀ ਸਾਰੀ ਰਾਤ ਅਤੇ ਇੰਜੀ ਨਸ ਭੱਜਿਆ ਜੀ ਲੱਗੇ ਨੇ। ਖੁਦਾ ਆਇਆ ਅਸੀਂ ਕਹਾਂਗੇ ਕਿ ਤੁਹਾਡੀ ਮਿਹਰਬਾਨੀ ਹੈ, ਬਸੰਤ ਦਾ ਖੇਡ ਸਾਡੀ ਬੱਚਿਆਂ ਦੀ ਜਾਨ ਨਾ ਲਈ, ਅਸੀਂ ਬੱਚਾ ਕਿੱਥੋਂ ਲੈ ਜੀ, ਅਸੀਂ ਬੜੀ ਮੁਸ਼ਕਿਲ ਨਾਲ ਬੱਚੇ ਪਾਲ ਲਏ, ਸਾਡੇ ਕੋਲ ਵਸਾਇਲ ਹੀ ਨਹੀਂ ਹੈ ਕਿ ਅਸੀਂ ਆਪਣੇ ਬੱਚੇ ਪਾਲ ਲਈਏ, ਕਿੱਥੋਂ ਸੀ ਆਪਣੇ ਐਡੇ ਬੱਚੇ ਪਾਲ ਕੇ ਅਸੀਂ ਬੱਚੇ ਮਰਵਾਉਣੇ ਨੇ, ਆਪ ਸਾਡੇ 'ਤੇ ਰਹਿਮ ਕੀਤਾ ਜਾਏ, ਰਹਿਮ ਦੀ ਅਪੀਲ ਮੰਗਣੇ ਤੁਹਾਡੇ ਕੋਲ, ਹੋਰ ਅਸੀਂ ਕੁਛ ਨਹੀਂ ਕਹਿ ਸਕਦੇ, ਅਸੀਂ ਤਾਂ ਸਾਰੀ ਜ਼ਿੰਦਗੀ ਢੂੰਡਿਆ।
ਸਾਡੇ ਤਾਂ ਕਿਤੇ ਫੁੱਲ ਚਲਾ ਗਿਆ, ਆਪ ਜੀ ਕੁਰਾਨ ਨੂੰ ਵੀ ਸਾਰੀ ਜ਼ਿੰਦਗੀ ਵਾਲਾ ਮਾਂ ਪਿਓ ਕਿਸ ਤਰ੍ਹਾਂ ਦੇ ਇਹਨੂੰ ਤਸੱਲੀ ਦੇਗਾ ਕਿ ਮੇਰਾ ਛੋਟਾ ਜਿਹਾ ਪੁੱਤ ਹੱਥਾਂ 'ਚ ਚਲਾ ਗਿਆ। ਖੁਦਾ ਦਾ ਇਸੇ ਸਾਰੇ ਕੁਦੇ ਇੰਨੀ ਗੱਲਾਂ ਕਰਨ ਜੋ ਗਈ ਨਹੀਂ ਹੈ ਕਿਸੇ ਕੀ ਕਹੀ ਸਰ। ਮਿਹਰਬਾਨੀ ਤੁਹਾਡੀ ਕਿ ਤੁਸੀਂ ਸਾਡੇ ਨਾਲ ਤਾਮੁਨ ਕੀਤਾ, ਅਸੀਂ ਮੀਡੀਆ ਤੋਂ ਬਹੁਤ ਖੁਸ਼ ਹਾਂ, ਉਹਨਾਂ ਦੀ ਵਜ੍ਹਾ ਨਾਲ ਸਾਡੇ ਨਾਲ ਕਾਫੀ ਲੋਕਾਂ ਨੇ ਸਾਡੇ ਨਾਲ ਤਾਮੁਨ ਕੀਤਾ, ਉਹ ਸਾਡੀ ਹਰ ਗੱਲ ਉਹਨਾਂ ਨੇ ਸੁਣੀ ਹੈ। ਅਸੀਂ ਪੁਲਿਸ ਦਾ ਵੀ ਜ਼ਿੰਮੇ ਇਹਨਾਂ ਦੇ ਵੀ ਅਸੀਂ ਸ਼ੁਕਰਗੁਜ਼ਾਰ ਹਾਂ ਕਿ ਇਹਨਾਂ ਨੇ ਸਾਡੇ ਮੌਕੇ 'ਤੇ ਆ ਕੇ ਸਾਡੀ ਕਾਰ ਵੀ ਸੁਣੀ, ਔਰ ਅੱਗੇ ਤੋਂ ਇਨਸ਼ਾਅੱਲਾ ਕਹਿੰਦੇ ਅਸੀਂ ਤੁਹਾਡੇ ਨਾਲ ਪੂਰਾ ਤਾਮੁਨ ਕਰਾਂਗੇ। DSP ਸਾਹਿਬ ਵੀ ਆਏ ਸੀ, SHO ਸਾਹਿਬ ਵੀ, ਸਾਰੇ ਤਕਰੀਬਨ ਅਸੀਂ ਤਸ਼ਰੀਫ ਲਏ। ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਸਾਰੇ ਬੱਚਿਆਂ ਨੂੰ, ਕਹਿੰਦੇ ਬੱਚੇ ਤਾਰੇ ਤੁਹਾਨੂੰ ਹਰ ਬੱਚਾ ਤੁਹਾਨੂੰ ਦੱਸੇਗਾ ਜੀ, ਅਤੇ ਕੋਈ ਬੰਦਾ ਨਾ ਕੋਈ ਇੱਥੇ ਪੁਲਿਸ ਵਾਲਾ ਕੋਈ ਰਾਤ ਨੂੰ ਰੌਂਡ ਕਰਦਾ, ਨਾ ਕੋਈ ਇੱਥੇ ਕੋਈ, ਕਮ ਅਜ਼ ਕਮ ਦੇਖੋ ਰਾਤ ਨੂੰ ਬੱਚੇ, ਲੋਕ ਬੱਚੇ ਛੋਟੇ ਛੋਟੇ ਬੱਚੇ ਸੌਂਦੇ ਨਹੀਂ, ਜਾ ਕੇ ਗੁੱਡੀਆਂ ਦੇ ਉੱਤੇ ਬਹਿ ਜਾਂਦੇ, ਅਸੀਂ ਬੱਚਿਆਂ ਕਿਹਨੂੰ ਕਿਹਨੂੰ ਵਰੀਏ, ਅਸੀਂ ਕੰਮਾਂ 'ਤੇ ਜਾਈਏ ਕਿ ਅਸੀਂ ਆਪਣੇ ਬੱਚਿਆਂ ਨੂੰ ਬਸਾਂਬੀ ਟੁੱਟ ਕੇ ਜਾਣੀ, ਜ਼ਾਹਿਰ ਬੱਚੇ ਨੇ ਫੜਨੀ ਉਹ ਗਰੰਟੀ ਹੋਣਾ, ਤਾਰ ਤੇ ਵੀ ਪਾਉਂਦੀ ਲੱਗਣੀ ਚਾਹੀਦੀ ਹੈ, ਤਾਰ ਹੋਣੀ ਨੀ ਚਾਹੀਦੀ। ਕਿ ਵਜ਼ੀਰ ਆਲਾ ਪੰਜਾਬ ਅਤੇ ਜਿਹੜਾ ਚੌਹਾਨ ਸਾਹਿਬ ਨੇ ਜਿਹੜੀ ਇਹ ਗੱਲ ਕੀਤੀ ਹੈ ਕਿ ਜੀ ਅਸੀਂ ਬਸੰਤ ਮਨਾਵਾਂਗੇ, ਇਹ ਖੂਨੀ ਖੇਲ ਨਾ ਖੇਲਿਆ ਜਾਏ ਅਤੇ ਇਹਨੂੰ ਬੰਦ ਕੀਤਾ ਜਾਏ, ਬਹੁਤ ਜ਼ਿਆਸਤੀ ਕਰਦੇ ਨੇ ਇਸ। ਇਹ ਜਿਹੜੀ ਹਕੂਮਤ ਨਵੀਂ ਆਈ ਹੈ ਨਾ, ਇਹਨਾਂ ਨੇ ਜਿਹੜੀ ਇਜਾਜ਼ਤ ਦਿੱਤੀ ਹੈ ਨਾ, ਉਹ ਬਿਲਕੁਲ ਖੁੱਲ੍ਹ ਮਖੁੱਲ੍ਹ ਗੁੱਡੀਆਂ ਉਡਾਉਂਦੇ ਨੇ। ਰਾਤ ਨੂੰ ਤੁਸੀਂ ਦੇਖ ਲਓ, 1 ਵਜੇ ਦੇਖ ਲਓ, 2 ਵਜੇ ਦੇਖ ਲਓ, 3 ਵਜੇ ਦੇਖ ਲਓ, ਤੁਸੀਂ ਗੁੱਡੀਆਂ ਨਜ਼ਰ ਤੁਹਾਨੂੰ ਨਜ਼ਰ ਆਉਣਗੀਆਂ। ਅਗਰ ਪੁਲਿਸ ਆਵੇ ਫੜੇ ਪਰਚੇ ਦੇਣ ਤਾਂ ਇਨਸ਼ਾਅੱਲਾ ਤਾਲਾ ਬੰਦ ਹੋ ਸਕਦਾ ਹੈ। ਲਿਹਾਜ਼ਾ ਮਿਹਰਬਾਨੀ ਹੈ ਇਹ ਇਲਾਕੇ ਦੇ ਅਫਸਰਾਂ ਨੂੰ ਵੀ ਕਿ ਆ ਕੇ ਪੁੱਛ ਗਿੱਛ ਕਰਨ ਅਤੇ ਇਹਨਾਂ ਨੂੰ ਫੜਨ, ਮਿਹਰਬਾਨੀ। ਹਾਫਿਜ਼ ਸਾਹਿਬ ਕੀ ਬਣਨਾ ਚਾਹੁੰਦੇ ਸਨ, ਕੀ ਉਹਨਾਂ ਦੇ ਸ਼ੌਕ ਸਨ, ਕਿਸ ਤਰ੍ਹਾਂ ਦੇ ਸਨ, ਕੀ ਸਾਰਾ ਦਿਨ ਕਰਦੇ ਸਨ? ਸ਼ੌਕ ਹੈਗਾ ਸੀ ਕਿ ਮੈਂ ਵੱਡਾ ਹੋ ਕੇ ਮੀਡੀਆ ਦੇ ਬੱਚਿਆਂ ਨੂੰ ਪੜ੍ਹਾਵਾ ਕਰਾਂਗਾ, ਮੀਡੀਆ ਦੇ ਬੱਚੇ ਨਹੀਂ ਭਰਦੇ ਕੁਰਾਨ ਬਾਹਰਲੇ ਮੁਲਕਾਂ 'ਚ, ਇਹਦਾ ਸ਼ੌਕ ਹੈਗਾ ਸੀ ਅਤੇ ਮੈਂ ਬਾਹਰਲੇ ਮੁਲਕਾਂ 'ਚ ਬੱਚੇ ਪੜ੍ਹਾਵਾ ਕਰਾਂਗਾ। ਖੁਆਇਸ਼ ਉਹਦੀ ਹੈਗੀ ਸੀ ਕਿ ਮੈਂ ਬੱਚਾ ਪੜ੍ਹਾਉਂਦਾ ਨਾ, ਕਿ ਮੀਡੀਆ 'ਤੇ ਵੀ ਕੋਈ ਪੜ੍ਹਾ ਦੇਗਾ, ਮੇਰੇ ਘਰ ਵੀ ਕੋਈ ਹੈਗਾ, ਮੈਂ ਪੜ੍ਹਾਵਾ ਕਰਾਂਗਾ, ਬਸ ਉਹਦਾ ਇਹੀ ਸ਼ੌਕ ਸੀ, ਬਸ ਹੋਰ ਕੋਈ ਉਹਨੂੰ ਸ਼ੌਕ ਹੈਗਾ। ਸ਼ਰਾਰਤੀ ਸਨ ਹਾਫਿਜ਼ ਸਾਹਿਬ ਜਾਂ ਬੜੇ ਡੀਸੈਂਟ ਜਿਹੇ ਬੱਚੇ ਸਨ? ਬਸ ਸਾਹ ਸਹੀ ਹੈਗਾ ਸੀ, ਨਾ ਸ਼ਰਾਰਤ ਹੈਗਾ ਸੀ, ਬੱਚਾ ਪੂਰਾ ਮੁਹੱਲੇ ਨੂੰ ਪੁੱਛੋ, ਪੂਰਾ ਮੁਹੱਲੇ ਦਾ ਨੌਕਰ ਸਮਝਣ ਲੱਗਾ ਸੀ, ਜੋ ਕਿਸੇ ਨੇ ਕਹਿਣਾ ਇਹ ਸੌਦਾ ਰਹਿ, ਉਹਨੇ ਆਪਣੀ ਮਾਂ ਦਾ ਨਹੀਂ ਆਖਿਆ, ਲੇਕਿਨ ਬੱਚੇ ਮੁਹੱਲੇ ਦਾ ਨਾਂ ਲੱਗ ਜਾਂਦਾ, ਪੂਰਾ ਮੁਹੱਲਾ ਦੇਖ ਲਓ ਤੁਹਾਡੇ ਸਾਹਮਣੇ ਰੋੜ ਹੈ, ਬੱਚੇ ਤਾਰੀਫ ਕਰਨਗੇ। ਖੂਨੀ ਖੇਲ ਬੰਦ ਕਰਾ ਦਿੱਤਾ ਜਾਏ ਤਾਂ ਅੱਛੀ ਗੱਲ ਹੋਏਗੀ, ਕਿਸੇ ਹੋਰ ਨਾਲ ਨਾ ਹੋਵੇ, ਬਸ ਬਹੁਤ ਮੁਸ਼ਕਲ ਬੱਚਾ ਪਾਲਦਾ ਭਾਜਲ, ਸੁਬਹਾ 6 ਵਜੇ ਉਠਾਉਂਦੀ ਸੀ ਉਹਦੀ ਮਾਂ, ਕੱਪੜੇ ਧੋ ਕੇ ਦੇ ਰਹੇ ਸਾਫ਼ ਪਾ ਕੇ ਜਾ ਮੇਰਾ ਬੱਚਾ, ਧੋ ਕੇ ਉਹਨੇ 12-1 ਵਜੇ ਕੋਈ ਫਿਕਰ ਪਿਆ ਨਹੀਂ ਸੀ ਕਿਸ ਲਈ ਹੈਗਾ ਘਰ, ਉਹਨੇ ਆਉਂਦ ਕੇ ਖਾਣਾ ਤਿਆਰ ਰੱਖਣਾ, ਇੰਨੀ ਜ਼ਿੰਮੇਵਾਰੀ ਸੀ ਉਹਦੀ ਲਿੱਤੀ ਹੁੰਦੀ ਸੀ, ਅਤੇ ਹੁਣ ਉਹਦੀ ਮਾਂ ਸੁਬਹਾ ਦੀ ਬੇਹੋਸ਼ ਕਿੰਨੀ ਦਫ਼ਾ ਹੋ ਗਈ, ਉਹਦੇ ਕੀ ਬੀਤਦੀ ਹੋਏਗੀ ਕਿ ਉਹਦਾ ਪੁੱਤਰ ਚਲਾ ਗਿਆ ਦੁਨੀਆ ਦਾ, ਗੁੱਡੀ ਉਡਾਉਂਦੇ ਦੇ ਸ਼ੌਕ 'ਚ ਬੰਦ ਕਰ ਦਿੱਤੀ ਜਾਏ। ਥੈਂਕ ਯੂ। ਇਹ ਸੁਰਤ ਹਾਲ ਹੈ ਜੀ, ਬਹੁਤ ਸਾਰੇ ਇੱਧਰ ਲੋਕ ਮੌਜੂਦ ਹੈ, ਬਹੁਤ ਸਾਰੇ ਮਾਸੂਮ ਬੱਚੇ ਇੱਧਰ ਮੌਜੂਦ ਹੈ, ਲੇਕਿਨ ਆਪ ਲੋਕ ਦੋਸਤ ਹੈ ਜੀ ਉਨਕੇ, ਤੋ ਕਿਆ ਆਪਕੇ ਜਜ਼ਬਾਤ ਹੈ, ਦੁੱਖ ਕੇ ਇਲਾਵਾ, ਆਂਸੂ ਕੇ ਇਲਾਵਾ, ਆਪਕੇ ਪਾਸ ਤੋ ਕਹਿਣੇ ਕੋ ਕੁਛ ਨਹੀਂ ਹੋਗਾ? ਐਸੀ ਆ ਮਾੜੀ ਪਹਿਲਾਂ ਕਿ ਪਤੰਗਬਾਜ਼ੀ ਬੰਦ ਕੀ ਜਾਏ, ਜਿਸਕੀ ਵਜ੍ਹਾ ਹਮਾਰਾ ਦੋਸਤ ਚਲਾ ਗਿਆ, ਹਮੇ ਛੋੜ ਕੇ ਖੇਲਾ, ਠੀਕ ਹੈ, ਮੈਂ ਇਮਰਾਨ ਖਾਨ ਸੇ ਗੁਜ਼ਾਰਿਸ਼ ਹੈ ਕਿ ਇਹ ਜਾਨੀ ਹੋਏ ਖੇਲ ਹੈ ਨਾ, ਇਸਕੋ ਬੰਦ ਕੀਆ ਜਾਏ ਜੀ। ਤੋ ਆਪਕੋ ਕੈਸੇ ਪਤਾ ਚਲਾ, ਕਬ ਪਤਾ ਚਲਾ, ਔਰ ਇਹ ਵਾਕਿਆ ਕੈਸੇ ਹੁਆ? ਰਾਤ ਕੋ ਸੋਇਆ ਥਾ ਗਲੀ ਮੈਂ, ਕਾਫੀ ਸ਼ੋਰ ਹੁਆ ਕਿ ਸੁਹੇਬ ਕੋ ਨਾ ਕਰੰਟ ਲਗਾ, ਉਹ ਫੋਤ ਹੋ ਗਿਆ, ਪਿਛਲੇ ਸਾਰੇ ਬਾਹਰ ਆਏ ਥੇ ਰੋਤੇ ਰੋਤੇ, ਹਮ ਫੌਰਨ ਹੀ ਪਤਾ ਚੱਲ ਗਿਆ ਥਾ, ਇਸ ਲਈ ਹਮ ਹੋਸਪਿਟਲ ਵੀ ਗਏ ਥੇ ਸਾਰੇ ਰਿਕਸ਼ੇ ਪੇ, ਉਧਰ ਹੀ ਹੋਸਪਿਟਲ ਸੇ ਪਤਾ ਚੱਲਾ ਕਿ ਫੋਤ। ਇਕੱਠੇ ਕੁਰਾਨ ਪੜ੍ਹਤੇ ਥੇ ਉਧਰ ਜੀ? ਦਰਸ ਮੇਂ ਇਕੱਠੇ ਥੇ? ਦਰਸ ਮੇਂ ਨਹੀਂ, ਮੁਹੱਲੇ ਮੇਂ, ਮੁਹੱਲੇ ਮੇਂ ਦੋਸਤ ਆਪਕਾ?
मोहल्ले में दोस्त था वो। इकट्ठे खेलते थे आप लोग? खेलते थे। आप सबको क्या खेलना पसंद था? क्रिकेट ज़्यादा था। और आप सब क्या बनना चाहते थे, कभी बताते थे वो, डिस्कस करते थे? नहीं, इस तरह का नहीं। गुस्से वाले थे अफसा भी? मुस्कुराते रहते थे? वो अच्छे थे, बहुत अच्छी आदत उनकी, बहुत अच्छे तरीके से दूसरों से बहुत अच्छा जी, बहुत अच्छा खेलते थे। बेटा इधर आए पास, क्या नाम है बेटा आपका? हमाद। इधर आ जाए मेरे पास। तो हमाद, हाफिज साहब आपके बड़े करीबी दोस्त थे जी, तो क्या उनके बारे में आप जानते हैं, कुछ बताइए हमें। साथ पढ़ते होते थे हम दोनों, जो भी चीज़ होती खाली मिक्स हो गई दोनों बैठ के खाते होते थे। जब उसने पहले छोड़ा, मैंने भी छोड़ देना था, तो पापा ने भी मुझे फिर रख दिया था उधर। फिर मैंने छोड़ा तो मेरे साथ उसने भी छोड़ दिया। फिर उसके पापा ने उसको ना ये दरबार के पास डाला था, और फिर बेचारा फिर हो गया। आपको कब पता चला? मुझे, मैं कल सोया था ना, तब मुझे रोने की आवाज़ आई। फिर मैं उठा था, तब मैंने देखा था ज़ुहैब को, तो फिर मैंने चुप कर मैं उधर जाकर, तब मेरा दोस्त है मुझे ज़ुहैब नाम है उसका भी, वो मुझे कहता है तुम्हारा दोस्त फौत हो गया। मैं फिर रोया, फिर वो कहता है, तब वो कहता है गुड़ियों डाते तार फंसी फौत हो गया, हाथों पर तार फंसी और फौत हो गया। तो आप उसे हमेशा याद तो रखेंगे, मिस भी करेंगे। और क्या वो बनना चाहते थे, कुछ पता था आपको, अंदाज़ा था, कभी उन्होंने डिस्कस किया था? जी, कहता मैं जहाज चलाऊँगा, वो एयरपोर्ट जहाज चलाऊँगा, ये काम वगैरह करूँ। पायलट बनना चाहते? हाँ जी। वो बहुत प्यारा बच्चा था, ये अपने बेटे से नहीं प्यार था, मुझे उससे बहुत प्यार था। ये हादसा तो बहुत बड़ा हादसा है जो भूला नहीं जा सकता, नहीं भूला जा। तो क्या इसका किया जा सकता है, क्या हल क्या है, आपको समझ आता है? बच्चों को भी मना किया जाए और ये तकरीबन नहीं मिलनी चाहिए। पुलिस ने नहीं प्रॉपर कोऑपरेट किया या रिस्पॉन्ड नहीं किया? सारे नाल ऊंट किया, पहले सारे नाल कोई कोऑपरेट नहीं सी। जदों दी बसंत खुलन दे ऐलान होया ना, बच्चा बच्चे की आवाज जी बसंत आ रही जी, इंज करांगे इंज करांगे, देखो ए बच्चे छोटे छोटे बच्चे ने उन्होंने की पता है, लिहाजा जी अपील अं कहे ताकि मेहरबानी है कि इस चीज़ में तुम मद्देनज़र आ गए, बसंत का ना खूनी खेल बिल्कुल बंद किया जाए। आप दोस्त थे उनके, हाफिज साहब का जी? तो कितना टाइम आप इकट्ठे गुजारते थे? हम वो जब मदरसे से आता था तो हम लोग गुड्डी उठाते थे। 10 मिनट मेरा बच्चा तड़फता रहा, उसके मुँह से झग निकली, फिर एक आदमी है उसने पकड़ा, वो हॉस्पिटल ले गया, अल्लाह उसका भला करे। कोई नहीं है, पुलिस वाला भी नहीं है, 1955।